अजूनी संभव अजूनी संभव सदजीवन अर्जन अमर भय भंजन और दुख निवारण भय भंजन पर दुख निवारण अपार अनंभव अपार अनंभव अपार अनंभव सदजीवन अर्जन अमर सदजीवन अर्जन अमर अगह गहन अगह गहन भर्म भ्रात दहन अगह गहन भर्म भ्रात दहन अपार अनंभव शीतल सुखदाता शरम पदमर मपद साद रे सद पद मपद सद मर रे अगह गहन भर्म भ्रात दहन शीतल सुखदाता शीतल
सुख दाता असंभव उद्वेया असंभव उद्वेया पुरख पूर्ण विधाता पुरख पूरन विधाता पुरख पूरन विधाता सदजीवन सदजीवन अर्जन सदजीवन अर्जन अमा अजूनी अजूनी संभव अजूनी सद जीवन अर्जन तमो सद जीवन अर्जन अमो नानक आद अंगद अमर मिलायो
अर्श मिलायो जिन पारश परस मिला सद जीवन सद जीवन अर्जन सद जीवन अर्जन अजूनी असंभव अजूनी असंभव भय भंजन पर दुख निवार भंजन पर दुख निवार अपार अनुभव अपार अनुभव अपार अनुभव सद जीवन अर्जन सद जीवन अर्जन सद जीवन अर्जन सद जीवन अर्जन सतगुरु मेरा सदा सदा सद जीवन अर्जन सतगुरु मेरा सदा सदा ना आवे ना जाए सद जीवन ना आवे ना जाए ओ अबनाशी पुरख है सद जीवन ओ अबनाशी पुरख है सब में रहा समाए सद जीवन अर्जन गुरुदाता गुरदाता गुर ही व्यवहार गुरदाता गुर ही व्यवहार गुर दीपक तैलो अमर पदार्थ नानका अमर पदार्थ सद जीवन अमर पदार्थ नानका मन माने सुख होए सतगुर चरण कमल रिद धारण सतगुर चरण कमल रिद धारण गुरु अर्जन गुण
गुरु अर्जन गुण सहज विचार सद जीवन अर्जन गुरु अर्जन गुण सहज प्रकाश गुरु रामदास घर कियो प्रकाश गुरु रामदास घर कियो प्रकाश सगल मनोरथ पूरी आशा गुरु अर्जन गुण सद जीवन गुरु अर्जन दे कुछ गुण कहना चाहना सारे नहीं तेरे कमन कमन गुण कह के गावा तू साहिब गुणी निधाना गुणा दा खजाना हां कुछ गुण कहना चाहना एक लिस्ट दिंदे ने छोटी जी लिस्ट सद जीवन पहला गुण ओ मरदा नहीं हमेशा जी होता है मैं बहुत देर हो गई एक बार अर्ज की थी सी इंडिया किसी दीवान में के चंदू दी नसल जो होवे तो सुन ले मैं अर्ज की थी सी चंदू दी नसल जो कोई होवे तो सुन ले मत ओ समझे अर्जुन मिटा देता है मत चंदू दी को तुखम ए समझ ले अर्जुन नु शहीद कर देता है ओ हुन नहीं रिया मैं क्या ओनु पता होवे आज भी सिंहासन ते गुरु अर्जुन शब्द रूप बन के बैठा है सदियां बीत गई ने पूछ ले सवाइयां विच गुरु को लो उन्हें गुणां दी लिस्ट दिंदिया सब तो पहला गुण ही ये आख्या है सद जीवन अर्जन हमेशा रहन वाला अमोल जिन कोई खरीद नहीं सकता जिंदा कोई मोल नहीं पा सकता अजूनी संभव अजूना बच नहीं आता रात भी ये ख्याल आया सी ते मैं सोचिया सी और वैसे तो पता नहीं किन्ने दिन लंघ जाने महीने बद्दी गुण विचार दे रही है नहीं मुक दे पर दिल करदा हुंदा है कि इस लड़ी में हो रंगे तोरा रात भी एक लफज आए सन कि ओ शरीर नहीं कि जोना विचावे शरीर मरदा है शरीर ही जमदा है ते जे ओ अजूनी है ते इंदा मतलब शरीर नहीं बाणी आख रही सद जीवन अर्जन अमोल अजूनी संभव ओ अजूनी है अपनी मर्जी दा पैदा होने वाला है अगले पासे
ਇਸੇ ਹੀ ਸਵਈਏ ਵਿੱਚ ਅਗਲੇ ਪਾਸੇ ਇੱਕ ਲਫ਼ਜ਼ ਆਇਆ ਨੇ ਉਹ ਤੁਹਾਡੇ ਨਾਲ ਸਾਂਝੇ ਹੋਣਗੇ ਭੈ ਭੰਜਨ ਉਹਨੂੰ ਡਰ ਵੀ ਕੋਈ ਨਹੀਂ ਉਹ ਤੇ ਡਰ ਮਿਟਾਉਣ ਆਇਆ ਭੈ ਭੰਜਨ ਔਰ ਦੁੱਖ ਨਿਵਾਰਨ ਅਪਾਰ ਅਨੰਭੋ ਅਪਾਰ ਅਨੰਭੋ ਅਗਲੇ ਪਾਸੇ ਕੀ ਕਹਿੰਦੇ ਨੇ ਅਗਹਿ ਗਹਿਣ ਜਿਹੜੀ ਚੀਜ਼ ਕਿਸੇ ਦੇ ਵੱਸ ਵਿੱਚ ਨਾ ਹੋਵੇ ਫੜੀ ਨਾ ਜਾ ਸਕਦੀ ਹੋਵੇ ਉਹ ਨਿਰੰਕਾਰ ਉਹ ਜੋਤ ਰੂਪ ਪਰਮਾਤਮਾ ਜਿਹਨੂੰ ਕੋਈ ਪਹੁੰਚ ਨਾ ਪੈਦਾ ਕਰ ਸਕੇ ਉਹਦੇ ਤੱਕ ਪਹੁੰਚ ਅਰਜਨ ਦੀ ਅਗਹਿ ਗਹਿਣ ਪਰਮ ਭ੍ਰਾਂਤ ਦਹਿਣ ਭਰਮਾਂ ਦੀਆਂ ਦੀਵਾਰਾਂ ਜਲਾ ਦਿੰਦਾ ਅਗਲੇ ਪਾਸੇ ਇੱਕ ਲਫ਼ਜ਼ ਨੇ ਸ਼ੀਤਲ ਸੁਖ ਦਾਤਾ ਉਹ ਠੰਡਾ ਸ਼ੀਤਲ ਹੈ ਜਿਹੜਾ ਤੱਤੀਆਂ ਲੋਹਾਂ ਤੇ ਵੀ ਨਹੀਂ ਤਪਦਾ ਸ਼ੀਤਲ ਹੈ ਗੁਰੂ ਨੇ ਬਾਣੀ ਅੰਦਰ ਇੱਕ ਥਾਂ ਤੇ ਨਹੀਂ ਅਨੇਕ ਥਾਵਾਂ ਤੇ ਇਸ ਗੱਲ ਨੂੰ ਸਪਸ਼ਟ ਕੀਤਾ ਹੈ ਕਹਿਣ ਲੱਗੇ ਆ ਹੁਣੇ ਲਫ਼ਜ਼ ਤੁਕ ਆਈ ਸੀ ਗੁਰਦਾਤਾ ਗੁਰ ਹਿਵੈ ਘਰ ਹਿਵੈ ਦਾ ਮਤਲਬ ਹੁੰਦਾ ਬਰਫ਼ ਸੁਣੋ ਜਿਹੜਾ ਆਪ ਹੀ ਬਰਫ਼ ਦਾ ਘਰ ਹੋਵੇ ਉਹਨੇ ਤਪਣਾ ਕਿੱਥੇ ਗੁਰੂ ਕਹਿੰਦੇ ਨੇ ਗੁਰਦਾਤਾ ਗੁਰ ਹਿਵੈ ਘਰ ਉਹ ਤਾਂ ਬਰਫ਼ ਦਾ ਘਰ ਹੈ ਸ਼ੀਤਲ ਸੁਖਦਾਤੋ ਅਗਲੇ ਪਾਸੇ ਲਵਨ ਨੇ ਅਸੰਭਵ ਉਦਵਿਓ ਪੁਰਖ ਪੂਰਨ ਵਿਧਾਤੋ ਉਹ ਜਿਹੜਾ ਪੁਰਖ ਪੂਰਨ ਵਿਧਾਤਾ ਹੈ ਨਾ ਉਹੋ ਹੀ ਪੈਦਾ ਹੋਇਆ ਹੈ ਸਵਾਈਆਂ ਵਿੱਚ ਆਖ ਰਹੇ ਨੇ ਅਸੰਭਵ ਉਦਵਿਓ ਉਦੇ ਹੋਣਾ ਪ੍ਰਗਟ ਹੋਣਾ ਪੁਰਖ ਪੂਰਨ ਵਿਧਾਤਾ ਕਹਿੰਦੇ ਨੇ ਮੈਂ ਦੇਖਦਾ ਕੀ ਹਾਂ ਨਾਨਕ ਨਾਨਕ ਆਦ ਅੰਗਦ ਅਮਰ ਗੁਰੂ ਨਾਨਕ ਆਦ ਹੈ ਉਸ ਤੋਂ ਬਾਅਦ ਉਹਦੇ ਸ਼ਬਦ ਤੋਂ ਉਹਦੀ ਵਿਚਾਰਧਾਰਾ ਤੋਂ ਉਹਦੇ ਸਿਧਾਂਤ ਤੋਂ ਉਹਦੀ ਜੋਤ ਤੋਂ ਅੰਗਦ ਪਰਸ ਕੇ ਪਰਸ ਅੰਗਦ ਹੋਇਆ ਹੈ ਉਹਦੇ ਤੋਂ ਅਮਰਦਾਸ ਪਰਸ ਕੇ ਪਰਸ ਕਿਉਂਕਿ ਗੁਰਬਾਣੀ ਅੰਦਰ ਇੱਕ ਲਫ਼ਜ਼ ਆ ਗਏ ਨਾਨਕ ਆਦ ਅੰਗਦ ਅਮਰ ਸਤਿਗੁਰ ਸ਼ਬਦ ਸਮਾਇਆ ਪਰ ਕਹਿੰਦੇ ਨੇ ਧੰਨ ਹਨ ਗੁਰੂ ਰਾਮਦਾਸ ਧੰਨ ਹਨ ਗੁਰੂ ਰਾਮਦਾਸ ਜਿਨ੍ਹਾਂ ਨੇ ਸਪਰਸ਼ ਕਰਕੇ ਛੋਹ ਕੇ ਅਰਜਨ ਨੂੰ ਰਾਮਦਾਸ ਬਣਾ ਦਿੱਤਾ ਕਹਿੰਦੇ ਨੇ ਧੰਨ ਧੰਨ ਗੁਰੂ ਰਾਮਦਾਸ ਗੁਰ ਜਿਨ ਪਾਰ ਸੁਪਰਸ਼ ਮਿਲਾਇਓ ਜਿਨ ਪਾਰ ਸੁਪਰਸ਼ ਮਿਲਾਇਓ ਸਤਿਗੁਰ ਚਰਨ ਕਮਲ ਰਿਦ ਧਾਰਨ ਗੁਰੂ ਅਰਜਨ ਗੁਣ ਸਹਿਜ ਵਿਚਾਰਨ ਗੁਰੂ ਰਾਮਦਾਸ ਘਰ ਕੀਓ ਪ੍ਰਗਾਸਾ ਸਗਲ ਮਨੋਰਥ ਪੂਰੀ ਆਸਾ ਤੈ ਜਨਮਤ ਗੁਰਮਤ ਬ੍ਰਹਮ ਪਛਾਣਿਆ ਉਹਨਾਂ ਨੂੰ ਤਾਂ
जन्म सिद्धांत अनुसार जन्म नाल ही गुरमत मिल गई, क्योंकि गुरमत रूप गुरु दे गोदी विच पढ़ रहे सन, गुरु अमरदास साहब दी गोदी विच, क्योंकि गुरु अर्जन पातशाह जी बचपन विच पले ने अपने नाना दी गोदी विच। इसलिए गुरु अमरदास साहब का बचन भी बड़ा प्रचलित है कि गुरु ने आख्या दोता बाणी का बोता। एक दिन इतिहास लिखता भी एक दिन मंजे थे, उदो मंजिया ते बैठ के ही प्रसाद छकया जाता सी। मंजे ते बैठ के प्रसाद छकन लगे, थाल परोस के सामने रखिया, ते अर्जन अजे छोटी उम्र दे आने सन, ते रिड़दे रिड़दे मंजे दे कोल आ गए, हाथ पा के खड़े हो गए, ते कोशिश कर रहे सन भी इस थाल विचों मैं भी कोई ले लवां बच्चों दा समान। ते कहंदे ने उस वक्त गुरु अमरदास पातशाह जी दी रसना तू निकलिया बेटा, काली ना कर इस थाल दा भाईवाल तू ही। उत्थे पले इसलिए बचपन तो ही जन्म दे नाल ही गुरमत मिल गई, जन्म दे नाल ही गुरमत मिली। हुण मैं इत्थे रुकना चाहना कि गुरमत की गल रात आ गई सी, अपनी रसना तो आख दिता सी, तैसा स्वरण तैसी उस माटी तैसा अमृत तैसी बिख खाटी तैसा मान तैसा अभिमान तैसा रंग तैसा राजा जोर तैसाई जुगत जोर ताए साई जुगत। सुरगबास ने बैठ के रात भी लपास दरिये ना नरक निवास, कहन लगे मरने की चिंता नहीं, जीवन की नहीं आस। रात भी शब्द आराम सी के आस ही मनुख नू बंदरी बन के घेरिया होया है। क्यों उन्दे विच लफज बिख दे नाल अमृत क्यों आया, सोग दे नाल हरख क्यों आया, हरख तां मनुख दी पसंद है, बिख दे नाल अमृत क्यों आया, अमृत तां मनुख दी पसंद है, क्योंकि इन्हें सुनिया अमृत पीवै अमर सोए, मनुख अमर होने जाण चाहुंदा है। पर एक ख्याल करो अमृत इंदी पसंद क्यों है, क्योंकि ये अमर होना चाहता है, मरना नहीं चाहता। गल फिर उत्थे आ जाती, जग मरण न भाया, नहीं तो खोरे इनू अमृत भी पसंद ना हुंदा। मसला सोचंदा गुरबाणी विच बार बार हर गल नू किसी सहज ढंग नाल समझाया गया। कहन लगे मैं बिख दे नाल अमृत दा जिक्र क्यों कर दिता है, तैसा अमृत तैसी बिख खाटी। अमृत ते बिख बराबर बराबर किवें होए, संसार दे किसे मनुख नू अमर आखो भी अमृत ते बिरख बराबर इको जी चीज ने, दोवें त्यागने ने, तां लोग हैरान होणगे। अमृत नाल तां अमर हो जांदा, बिख नाल मर जांदा। गुरु कहंदे ने मैं इसे लई तैनू ये गल समझाना चाहना कि तू जिथे बाकी आस रखना है ना सुखां दी, उत्थे किते अपने जीवन दी आस भी ना बनाई रखे। सतगुरु बाणी विच आखे जीवन की आस करे, ये भी आस है, कदे मरण दी भी आस रखी, जीवन दी आस रखदा है, मरना चाहुंदा नहीं,
जग मरन न भाया, नित आप लुकाया, मत जम पकड़े लिया। ये क्योंकि अमर होना चाहता है, इसलिए अमृत नाल प्यार करता है, दिलों नहीं। रात भी लफज ऐसा, अपने लोभ को की उम्मीद। इहनू जे अमृत शब्द चंगा लग्या तो इसलिए नहीं कि अमृत नाल इहदा प्यार, इस तां जीवन नाल प्यार हो गया। ते जीवन नाल प्यार होने करके ये मरना नहीं चाहता, अमर होना चाहता। ते अमर होने लई इहनू पता लगा है अमृत नाल अमर हो जाईदा, अमृत पीवा है अमर सो होए, इसलिए आखिया चलो मैनू अमृत चंगा है। पर गुरु कहिंदे ने नहीं, मरन तो डरना, उंदी चिंता करना, हमेशा परेशान डर के रहना, किते मर ना जावा। मनुख जिन्ना अडंबर करता है, जे मजबूत अगे नालों घर बनाने लग पाया है, जे जरा तूफान जलजले आने लगे ने, जरा अर्थक्वेक आने लगे ने, ते अजकल दियां इमारतां जिहड़ियां ने इहो जिहियां बनाईयां जा रहियां ने कि अर्थक्वेक आने उहनां ते कोई असर ना होवे। क्यों क्यों असर ना होवे? मनुख मरना नहीं चाहता। जेने अपनी कार दे अगे मजबूत बंपर लगाया है तो उसका मतलब है मरना नहीं चाहता। जे एक्सीडेंट हो जाव मैं बच जाव। मैं तो हैरान होना गुरबाणी विचों कैसी कैसी चीज़ कि मनुख नू मरन तो डर लगता है, इनू हमेशा चिंता है रही है कि मर ना जाव। पर गुरु ने एक गल आख दी, कहन लगे मरने की चिंता नहीं, मरने की चिंता नहीं, जीवन की नहीं आस। कारण की मैं अपना मरण जीवन तेरे हवाले कर देता है, तू सर्व जीवां प्रतपालई लेख है सास गिरास। तू प्रतपालक तो तू है, तेरे कोल हिसाब है कि मैं किन्नियां ग्रहियां खानियां ने, किन्ने सवास लेने ने। मैनू ये हिसाब रखण की लोड़ ही नहीं। इहनू कहिंदे ने सहज, आपा समर्पण करना। ये भला मरण की चिंता वाली गल हो तत्तियां ते लोहां ते बैठन लग्यां डरदे ना। पर मैं हैरान गुरु आख रहे ने तप तुम्हें ठांड वरताई, आनंद भाया दुख नाठे भाई। अगली लाइन पढ़ो। जन्म मरण के मिटे अंदेशे, अंदेशे का भाव है फिक्र चिंता। कहते ने जन्म मरण दे अंदेशे फिक्र ही मिट गए, मरने की चिंता नहीं। जदों इस मनुख इस अवस्था ते पहुंच जाएगा, फिर जे अमृत प्रवान करेगा ना, तो फिर अमर होने लई नहीं करेगा, फिर अमृत नाल प्यार करेगा। अजे तक जिहड़ा मनुख अमृत नाल पसंद कर रहा है ना, वह इसलिए क्योंकि उनके नाल उन्हें पता है अमर हो जावांगा। हालांकि वह ये भी नहीं समझ सकिया कि अमर कदी शरीर नहीं हुंदा। पिछले दिन क्या भाई दया सिंह साढ़े विच नहीं, शरीर करके भाई धर्म सिंह साढ़े विच नहीं। ये सारिया गल्लां गुरमत समझा रही है, साढ़े अंदरों एक भुलेखे दूर कर रही है। जे तू अमृत भी छकना है तो कितने ये ना समझी इंदे नाल शरीर अमर हो जाता है। शरीर नहीं, तत्तियां लोहों ते बहन वाला आख रहा मरने की चिंता नहीं, जीवन की नहीं आस। क्योंकि तू जीवन की आस लई सब कुछ कर रहा है, जेड़ा गुरु तेनू समझाना चाहता है।
ਇਸੇ ਲਈ ਉਹ ਅਡੋਲ ਹੈ, ਤੱਤੀਆਂ ਲੋਹਾਂ 'ਤੇ ਵੀ ਅਡੋਲ ਹੈ। ਹੈਰਾਨ ਹੁੰਦਾ ਸਾਡੇ ਨਾਲ ਕੀ ਕੁਝ ਹੋਇਆ, ਇਹ ਗੱਲਾਂ ਵੀ ਨਾਲ ਨਾਲ ਸਮਝਣ ਵਾਲੀਆਂ ਨੇ। ਸਾਡੇ ਵਿੱਚ ਇੱਕ ਬੜਾ ਪ੍ਰਚਲਿਤ ਜਿਹਾ ਗ੍ਰੰਥ ਹੈ, ਉਪਮਾ ਵੀ ਲਿਖੀ ਗਈ ਹੁੰਦੀ, ਸਾਡੇ ਲੋੜਵੰਦ ਲੋਕ ਹਰ ਇੱਕ ਦੀ ਉਪਮਾ ਵੀ ਕਰ ਲੈਂਦੇ, ਉਪਮਾ ਵੀ ਲਿਖੀ ਗਈ। ਸ਼੍ਰੋਮਣੀ ਕਮੇਟੀ ਨੇ ਉਹ ਗ੍ਰੰਥ ਆਪਣੀ ਲਿਸਟਾਂ ਵਿੱਚ ਸੰਭਾਲ ਕੇ ਵੀ ਰੱਖੇ ਹੋਏ ਨੇ ਆਪਣੀਆਂ ਲਾਇਬ੍ਰੇਰੀਆਂ ਵਿੱਚ। ਆ ਮੇਰੇ ਕੋਲ ਪਿਆ, ਜੇ ਕਿਸੇ ਨੇ ਪੜ੍ਹਨਾ ਹੋਵੇ ਪੜ੍ਹ ਸਕਦਾ। ਉਹਦਾ ਨਾਮ ਹੈ ਬਨਸਾਵਲੀ ਨਾਵਾਂ ਦਸਾਂ ਪਾਤਸ਼ਾਹੀਆਂ ਦਾ, ਬਨਸਾਵਲੀ ਨਾਵਾਂ ਦਸਾਂ ਪਾਤਸ਼ਾਹੀਆਂ ਦਾ, ਦਸਾਂ ਪਾਤਸ਼ਾਹੀਆਂ ਦਾ ਬਨਸਾਵਲੀ, ਉਹਨੇ ਕਹਾਣੀਆਂ ਲਿਖੀਆਂ ਨੇ। ਅਤੇ ਲਿਖਾਰੀ ਦਾ ਨਾਮ ਹੈ ਕੇਸਰ ਸਿੰਘ ਛਿੱਬਰ, ਛਿੱਬਰ ਬ੍ਰਾਹਮਣ ਹੈ। ਅਤੇ ਆਪਣੇ ਆਪ ਨੂੰ ਗੁਰੂ ਦਾ ਘਰ ਦਾ ਖਿਡਾਵਾ ਵੀ ਸਾਬਤ ਕਰਦਾ, ਪੁਰਾਤਨ ਸੰਬੰਧ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਸਾਬਤ ਕਰਦਾ ਹੈ। ਉਹਦਾ ਲਿਖਿਆ ਹੋਇਆ ਬਨਸਾਵਲੀ ਨਾਵਾਂ, ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ। ਹੁਣ ਬ੍ਰਾਹਮਣਿਜ਼ਮ ਮੈਂ ਅਰਜ਼ ਕੀਤੀ, ਮੇਰਾ ਕਿਸੇ ਦਾ ਵਿਰੋਧ ਨਹੀਂ, ਪਰ ਮੇਰੀ ਸਾਹਮਣੇ ਜੋ ਚੀਜ਼ ਹੋਵੇ, ਅੱਖੀਂ ਦੇਖ ਕੇ ਮਨੁੱਖ ਨਾ ਬੋਲੇ, ਦੇਖੋ ਪਸਾਰ ਨੈਣ, ਗੁਰੂ ਨੇ ਆਖਿਆ ਅੱਖਾਂ ਖੋਲ੍ਹ ਕੇ ਦੇਖ। ਬ੍ਰਾਹਮਣਿਜ਼ਮ ਨੇ ਸਾਡੇ ਗੁਰੂਆਂ ਦੇ ਜੀਵਨ ਇਤਿਹਾਸ ਵਿੱਚ ਅਜਿਹੀਆਂ ਚੀਜ਼ਾਂ ਪਾਈਆਂ ਜਿਹਦੇ ਨਾਲ ਸਿੱਖ ਆਪਣੇ ਆਪ ਹੀ ਆਪਣਾ ਸਿਧਾਂਤ, ਗੁਰਮੁਖ ਸਿਧਾਂਤ ਛੱਡ ਜਾਏ। ਉਹਨੇ ਵੀ ਦਸਾਂ ਪਾਤਸ਼ਾਹੀਆਂ ਦਾ ਇਤਿਹਾਸ ਲਿਖਦੇ ਆ, ਗੁਰੂ ਤੇਗ ਬਹਾਦਰ ਸਾਹਿਬ ਦੇ ਸੰਬੰਧ ਵਿੱਚ ਵੀ ਲਿਖਿਆ, ਉਹ ਵੀ ਸਮਝਿਆ ਅਤੇ ਪੜ੍ਹਨ ਦੀ ਗੱਲ ਹੈ। ਪਰ ਮੈਂ ਅੱਜ ਕਿਉਂਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਗੱਲ ਹੈ, ਇਸ ਲਈ ਸੰਖੇਪ ਵਿੱਚ ਅਰਜ਼ ਕਰ, ਜੇ ਤੁਹਾਡਾ ਕਿਸੇ ਦਾ ਸੱਜਣ ਦਾ ਚਾਹੇ ਦਿਲ ਚਾਹੇ ਤਾਂ ਦੇਖ ਸਕਦਾ। ਉਹ ਗੁਰੂ ਅਰਜਨ ਸਾਹਿਬ ਨੂੰ ਪਾਂਡਵ ਪੁੱਤਰ, ਪਾਂਡਵਾਂ ਦਾ ਅਰਜਨ ਜਿਹੜਾ ਹੈ ਉਹਦੇ ਨਾਲ ਮੇਲ ਰਿਹਾ ਹੈ, ਅਤੇ ਸ਼ਹੀਦੀ ਨੂੰ, ਸ਼ਹੀਦੀ ਦੀ ਮਾਨਤਾ ਨੂੰ, ਉਹਨਾਂ ਦੀ ਅਡੋਲਤਾ ਨੂੰ ਇੱਕ ਮਜ਼ਾਕ ਬਣਾ ਰਿਹਾ ਹੈ। ਅਸੀਂ ਸੰਭਾਲ ਕੇ ਰੱਖੇ ਹੋਏ ਗ੍ਰੰਥ, ਸੰਭਾਲ ਕੇ ਰੱਖੇ ਹੋਏ, ਅਤੇ ਇਤਿਹਾਸ ਕਿੰਨਾ ਮਨ ਘੜਤ ਇੱਕ ਕਹਾਣੀ ਘੜ ਰਿਹਾ ਹੈ ਕਿ ਸੰਡਾਲ ਦਾ ਪੁੱਤਰ ਬਸੰਤਰ, ਬਸੰਤਰ ਤੋਂ ਭਾਵ ਅੱਗ, ਅੱਗ ਪੈਦਾ ਹੋਇਆ, ਉਹ ਨੀਲ ਧੁਜ ਰਾਜੇ ਦੀ ਕੰਨਿਆ ਜਿਹਦਾ ਨਾਂ ਸੁਆ ਹੈ। ਦੇਖੋ ਨਾਮ ਵੀ ਕਿਸੇ ਚੁਣ ਰਿਹਾ ਹੈ, ਆ ਬਸੰਤਰ ਹੈ, ਅੱਗ ਹੈ, ਘਰ ਵਾਲੀ ਸੁਆ ਹੈ, ਪੜ੍ਹ ਸਕਦੇ। ਸੁਆ ਨਾਲ ਉਹਦਾ ਵਿਆਹ ਹੋ ਜਾਂਦਾ ਹੈ, ਸਹੁਰੇ ਘਰ ਜਾਂਦਾ ਹੈ, ਜਵਾਲਾ ਸੱਸ ਹੈ, ਜਵਾਲਾ ਦਾ ਮਤਲਬ ਵੀ ਅੱਗ ਹੈ, ਜਿਨ ਜਵਾਲਾ ਜਗ ਜਾ ਰਿਹਾ ਸੋ ਜਾਣ ਕੇ ਉਹਦੇ ਸਮਾਨ ਗੁਰਬਾਣੀ ਵਿੱਚ। ਸਹੁਰੇ ਘਰ ਜਾਂਦਾ ਜਵਾਲਾ, ਉਹਦੀ ਸੱਸ ਜਿਵੇਂ ਆਮ ਜਵਾਈਆਂ ਨੇ ਪ੍ਰਾਹੁਣਿਆਂ ਨੂੰ ਬੜਾ ਸਤਿਕਾਰ ਦਿੰਦੀਆਂ ਨੇ, ਬੜਾ ਪਿਆਰ ਕਰਦੀਆਂ ਨੇ, ਉਹ ਚੰਗੇ ਚੰਗੇ ਖਾਣੇ ਬਣਾ ਕੇ ਉਹਨੂੰ ਖਵਾ ਦਿੰਦੀ ਹੈ, ਮਜਬੂਰ ਨਤੀਜਾ ਨਿਕਲਦਾ ਕਿ ਉਹਦਾ ਪੇਟ ਖਰਾਬ, ਮਜ਼ਾਕ ਜੀ ਬਣਾਉਂਦਾ, ਪੇਟ ਖਰਾਬ ਹੋ ਜਾਂਦਾ, ਅਤੇ ਪੇਟ ਖਰਾਬ ਹੋਣ 'ਤੇ ਉਹ ਡਾਕਟਰ ਧਨੰਤਰ ਵੈਦ ਕੋਲ ਜਾਂਦਾ, ਵੈਦ ਆਖਦਾ ਤੂੰ ਬਚ ਸਕਣਾ, ਤੇਰਾ ਇਲਾਜ ਹੋ ਸਕਦਾ, ਪਰ ਇੰਦਰ ਰਾਜੇ ਦਾ ਨੰਦਨ ਬਾਗ ਹੈ, ਉਹਦੀ ਉਹਦੇ ਵਿੱਚੋਂ ਬੂਟੀ ਹੈ, ਜੇ ਤੂੰ ਉਹ ਖਾ ਲਵੇਂ ਤਾਂ ਬਚ ਸਕਣਾ। ਹੁਣ ਜੇ ਅੱਗ ਨੇ ਕੋਈ ਚੀਜ਼ ਖਾਣੀ ਹੈ ਤਾਂ ਅੱਗ ਲੱਗਣੀ ਹੈ, ਉੱਥੇ ਬਸੰਤਰ ਜਾ ਕੇ ਨੰਦਨ ਬਾਗ ਨੂੰ ਲੱਗ ਜਾਂਦਾ ਅੱਗ ਦੇ ਰੂਪ ਵਿੱਚ, ਅਤੇ ਉਹ ਬਾਗ ਹੈ ਇੰਦਰ ਦਾ, ਅਤੇ ਇੰਦਰ ਨੂੰ ਬ੍ਰਾਹਮਣਿਜ਼ਮ ਦੇ ਮੁਤਾਬਕ ਮੰਨਿਆ ਜਾਂਦਾ ਹੈ ਬਾਰਿਸ਼ਾਂ ਦਾ, ਮੇਘਮਾਲਾ ਦਾ ਰਾਜਾ,
ਹਲੋ ਜੀ ਇੰਦਰ ਦੇਵਤਾ ਪ੍ਰਸੰਨ ਹੋਏ, ਬਾਰਿਸ਼ ਪੈਣ ਲੱਗ ਪਈ। ਜਿਸ ਵੇਲੇ ਜਾ ਕੇ ਅੱਗ ਲੱਗਦੀ ਉਹਦੇ ਬਾਗ ਨੂੰ, ਉਹ ਆਪਣੇ ਮੇਘ ਮਾਲਣ ਨੂੰ ਬੱਦਲਾਂ ਨੂੰ ਹੁਕਮ ਕਰਦਾ ਹੈ, ਬਾਰਿਸ਼ ਪਾਓ ਤਾਂ ਕਿ ਅੱਗ ਬੁੱਝ ਜਾਏ। ਕੈਸੀ ਅਜੀਬ ਕਹਾਣੀ ਘੜੀ, ਔਰ ਸਾਡੇ ਕੋਲ ਰੱਖੀਆਂ ਹੋਈਆਂ ਨੇ ਚੀਜ਼ਾਂ, ਮੈਂ ਅੱਜ ਸਿਰਫ ਸਾਂਝੀ ਕਰਨਾ ਚਾਹੁੰਦਾ ਸਾਂ। ਸਾਨੂੰ ਪਤਾ ਲੱਗੇ ਆਪਣੇ ਵਿਹੜੇ ਵਿੱਚ ਝਾਤ ਮਾਰੀ। ਉਹ ਜਿਸ ਵੇਲੇ ਮੇਘਮਾਲਾ ਇੰਦਰ ਦਾ ਹੁਕਮ ਮੰਨ ਕੇ ਬਾਰਿਸ਼ ਪੈਣੀ ਸ਼ੁਰੂ ਹੁੰਦੀ ਹੈ ਤਾਂ ਬਸੰਤਰ ਘਬਰਾ ਜਾਂਦਾ, ਮੈਂ ਬੁੱਝ ਜਾਵਾਂਗਾ। ਉਹ ਫਿਰ ਅਰਜੁਨ ਕੋਲ ਜਾਂਦਾ, ਜਿਹੜਾ ਪਾਂਡਵਾਂ ਦਾ ਭਰਾ ਹੈ, ਪਾਂਡਵ ਪੁੱਤਰ ਅਰਜੁਨ, ਉਹਨਾਂ ਕੋਲ ਜਾਂਦਾ ਅਤੇ ਕਹਿੰਦਾ ਮੈਨੂੰ ਬਚਾਓ, ਮੈਂ ਤਾਂ ਬਚਦਾ ਜੇ ਤੁਸੀਂ ਅੱਗ ਬੁਝਾਓ। ਤੁਸੀਂ ਤੀਰਾਂ ਨਾਲ, ਤੁਹਾਡੇ ਤੀਰ ਜਿਹੜੇ ਨੇ ਮਹਾਨ ਮੰਨੇ ਗਏ ਨੇ, ਤੁਸੀਂ ਤੀਰਾਂ ਨਾਲ ਜੇ ਮੇਘਮਾਲਾ ਨੂੰ ਭਜਾ ਦਿਓ ਤਾਂ ਮੈਂ ਬਚ ਸਕਣਾ। ਅਤੇ ਉਸ ਵੇਲੇ ਕਹਿੰਦੇ ਨੇ ਅੰਧਾ ਧੁੰਦ ਅਰਜਨ ਨੇ ਤੀਰ ਚਲਾਏ ਨੇ, ਉਸ ਕਿਤਾਬ ਵਿੱਚ ਹੈ, ਅੰਧਾ ਧੁੰਦ ਤੀਰ ਚਲਾਏ ਨੇ। ਉਸ ਤੀਰਾਂ ਚਲਦਿਆਂ ਵਿੱਚੋਂ ਕੋਈ ਇੱਕ ਤੀਰ ਉਸ ਬਾਗ ਦੇ ਵਿੱਚ ਕਿਤੇ ਸਹਿਆ ਬੈਠਾ ਸੀ, ਉਹਨੂੰ ਵੱਜ ਜਾਂਦਾ, ਉਹਦੀ ਮੌਤ ਹੋ ਜਾਂਦੀ ਹੈ। ਅਤੇ ਇੱਥੇ ਆ ਕੇ ਇੱਕ ਬੰਸਾਵਲੀ ਨਾਵਾਂ ਲਿਖਣ ਵਾਲਾ ਕੇਸਰ ਸਿੰਘ ਛਿੱਬਰ ਕਹਿੰਦਾ ਨਤੀਜਾ ਇਹ ਨਿਕਲਿਆ, ਹਾਲਾਂਕਿ ਅਪੋਲ ਹੀ ਅਰਜਨ ਨੇ ਤੀਰ ਚਲਾਇਆ ਸੀ, ਕੋਈ ਇਹ ਨਹੀਂ ਸੀ ਕਿ ਸਹਿ ਨੂੰ ਮਾਰਨਾ ਸੀ, ਪਰ ਮਰ ਗਿਆ। ਅਤੇ ਕਹਿੰਦਾ ਗੁਰੂ ਅਰਜਨ ਪਾਤਸ਼ਾਹ ਅਰਜਨ ਦੇ ਅਵਤਾਰ ਸਨ, ਉਸ ਪਾਂਡੋ ਪੁੱਤਰ ਅਰਜਨ ਦੇ ਅਵਤਾਰ ਹੀ ਗੁਰੂ ਅਰਜਨ ਸਾਹਿਬ ਸਨ। ਅਤੇ ਆਪਣੇ ਸਿੱਖਾਂ ਨੂੰ ਸਮਝਾਉਂਦੇ ਨੇ, ਕਹਿੰਦੇ ਨੇ ਮੈਂ ਪਿਛਲੇ ਜਨਮ ਵਿੱਚ ਸਹਿ ਨੂੰ ਮਾਰਿਆ ਸੀ ਅਤੇ ਉਹ ਮੇਰੇ ਕੋਲੋਂ ਮਰ ਗਿਆ ਸੀ, ਅਤੇ ਮੈਂ ਉਹਦਾ ਬਦਲਾ ਦੇਣਾ ਹੈ। ਇਹ ਜਿਹੜਾ ਪ੍ਰਿਥੀ ਚੰਦ ਹੈ ਮੇਰਾ ਭਰਾ, ਇਹ ਸਹਿਆ ਆਇਆ ਹੈ ਅਤੇ ਮੈਂ ਇਹਦਾ ਬਦਲਾ ਦੇਣਾ, ਮੈਨੂੰ ਆਪਣਾ ਬਦਲਾ ਚੁਕਾਉਣ ਦਿਓ, ਬਦਲਾ ਚੁਕਾਉਣ ਦਿਓ। ਉੱਥੇ ਗੁਰਬਾਣੀ ਦਾ ਸ਼ਬਦ ਵੀ ਲਿਖਦੇ ਨੇ ਉਸੇ ਗ੍ਰੰਥ ਵਿੱਚ। ਗੁਰੂ ਅਰਜਨ ਸਾਹਿਬ ਨੇ ਆਖਿਆ, ਤ੍ਰਿਲੋਚਨ ਨੇ ਆਖਿਆ ਹੈ, ਨਾਰਾਇਣ ਨਿੰਦਸ ਕਾਹੇ ਬਹੁਲੀ ਕੁਵਾਰੇ ਗਵਾਰੀ, ਦੁਕਿਰਤ ਸੁਕਿਰਤ ਥਾਰੋ ਕਰਮਰੀ। ਕਰਮਾਂ ਦਾ ਹਿਸਾਬ ਦੇਣਾ ਪੈਂਦਾ, ਮੈਂ ਤੇ ਆਪਣੇ ਕਰਮ ਦਾ ਹਿਸਾਬ ਦੇਣ ਚੱਲਿਆ। ਹੁਣ ਸੋਚੋ, ਜੇ ਗੁਰੂ ਅਰਜਨ ਸਾਹਿਬ ਕਰਮਾਂ ਦਾ ਹਿਸਾਬ ਦੇਣ ਹੀ ਆਏ ਸਨ ਤੱਤੀਆਂ ਲੋਹਾਂ, ਤੇ ਫਿਰ ਉਹਨਾਂ ਨੂੰ ਸ਼ਹੀਦ ਕਿਉਂ ਆਖਦੇ? ਉਹਨਾਂ ਦੀ ਸ਼ਹੀਦੀ ਦੀ ਮਹਾਨਤਾ ਗਵਾਉਣੀ, ਉਹਨਾਂ ਦੀ ਅਡੋਲਤਾ ਗਵਾਉਣੀ, ਅਤੇ ਇਹ ਇਤਿਹਾਸ ਲਿਖ ਦੇਣਾ ਕਿ ਉਸ ਪਾਂਡਵ ਪੁੱਤਰ ਅਰਜਨ ਦਾ ਜਾਮਾ ਹੀ ਗੁਰੂ ਅਰਜਨ ਸਾਹਿਬ ਦੇ। ਹਾਲਾਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ, ਤੁਸੀਂ ਹੈਰਾਨ ਹੋ ਗਏ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸਵਈਆਂ ਵਿੱਚ ਇੱਕ ਸੋਰਠਾ ਹੈ, ਦੋ ਲਾਈਨਾਂ ਦਾ ਸਲੋਕ, ਦੋਹਰਾ ਦੋ ਲਾਈਨਾਂ ਦਾ ਹੁੰਦਾ ਹੈ ਸਲੋਕ ਜਿਹੜਾ ਹੈ, ਇਹ ਦੋ ਲਾਈਨਾਂ ਤੋਂ ਸ਼ੁਰੂ ਹੁੰਦਾ ਹੈ ਅਤੇ ਲਾਈਨਾਂ ਚਾਰ ਪੰਜ ਛੇ ਵੀ ਹੋ ਸਕਦੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਲੋਕ ਦੀਆਂ, ਪਰ ਦੋਹਰਾ ਸਿਰਫ ਦੋ ਲਾਈਨਾਂ ਦਾ ਹੁੰਦਾ ਹੈ, ਸੋਰਠਾ ਵੀ ਸਿਰਫ ਦੋ ਲਾਈਨਾਂ ਦਾ ਹੁੰਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇੱਕੋ ਥਾਂ 'ਤੇ ਦੋਹਰਾ ਹੈ, ਜਿੱਥੇ ਹੈ ਬਲ ਛੁੱਟ ਕੇ ਬੰਧਨ ਭਰੇ, ਉੱਥੇ ਦੋਹਰਾ ਲਫਜ਼ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦੋਹਰਾ ਰਚਨਾ ਦਾ, ਕਾਵਿ ਰਚਨਾ ਦਾ ਇੱਕ ਨਿਯਮ ਜਿਹੜਾ ਉਹ ਇੱਕ ਵਾਰ ਹੈ, ਇਸੇ ਤਰ੍ਹਾਂ ਸੋਰਠੇ ਵੀ ਇੱਕੋ ਵਾਰ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ। ਅਤੇ ਉਸ ਸੋਰਠੇ ਦੇ ਸਲੋਕ ਵਿੱਚ ਦੋ ਲਾਈਨਾਂ ਵਿੱਚ ਇਸ ਗੱਲ ਨੂੰ ਸਪਸ਼ਟ ਕੀਤਾ ਗਿਆ ਹੈ। ਕਹਿੰਦੇ ਨੇ ਗੁਰੂ ਅਰਜਨ ਪਰਤਖ ਪੁਰਖ, ਗੁਰੂ ਅਰਜਨ ਪਰਮਾਨ ਪੁਰਖ, ਪਰ ਪਾਰਥੋ ਚਾਲੇ ਨਾਹੀਂ। ਗੁਰੂ ਅਰਜਨ ਨਾਲ ਪਾਰਥੋ ਜਿਹੜਾ ਪਾਂਡਵਾਂ ਦਾ ਪੁੱਤਰ ਅਰਜਨ ਹੈ, ਉਹਦਾ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਲਓ, ਇਹ ਸੋਰਠੇ 'ਤੇ ਪਹੁੰਚ ਕੇ ਪੜ੍ਹੋ,
ਇਹਦੇ ਅਰਥ ਵੀ ਦਿੱਤੇ ਹੋਏ ਨੇ ਪ੍ਰੋਫੈਸਰ ਸਾਹਿਬ ਸਿੰਘ ਨੇ, ਉਹ ਵੀ ਤੁਹਾਨੂੰ ਨਾਲ ਮਿਲ ਜਾਣਗੇ, ਸਾਰੀ ਗੱਲ ਸਪਸ਼ਟ ਹੋ ਜਾਏ। ਕਿਉਂਕਿ ਬੇਟਾ ਨਾ ਅਸੀਂ ਇੱਥੇ ਗੁਰਬਾਣੀ ਸਮਝਣਾ ਹੈ। ਕਹਿੰਦੇ ਨੇ ਗੁਰੂ ਅਰਜਨ ਪ੍ਰਮਾਣ ਪੁਰਖ ਪਾਰਥੋ ਚਾਲੇ ਨਾਹੀਂ, ਉਹਦਾ ਪ੍ਰਮਾਣ ਪਾਰਥੋ ਦਾ ਇੱਥੇ ਨਹੀਂ ਚੱਲਦਾ। ਕਿਉਂ ਕਿਉਂ ਨਹੀਂ ਚੱਲਦਾ? ਕਹਿਣ ਲੱਗੇ ਜਿਹੜਾ ਉਹ ਪਾਰਥੋ ਹੈ ਨਾ, ਜਿਹੜਾ ਅਰਜਨ ਪਾਂਡਵਾਂ ਦਾ ਪੁੱਤਰ ਹੈ ਨਾ, ਉਹ ਤਾਂ ਇੰਨਾ ਛੋਟੇ ਦਿਲ ਵਾਲਾ ਹੈ ਕਿ ਮਹਾਂਭਾਰਤ ਦੇ ਯੁੱਧ ਅੰਦਰ ਜਦੋਂ ਆਪਣੇ ਸਾਹਮਣੇ ਦੁਸ਼ਮਣ ਵੇਖੇ ਉੱਥੇ ਕੰਬ ਗਿਆ, ਕਹਿਣ ਡੋਲ ਗਿਆ, ਕਹਿੰਦਾ ਗਿਆ ਮੈਂ ਨਹੀਂ ਲੜਨਾ, ਜਾ ਕੇ ਅੱਜ ਮਹਾਂਭਾਰਤ ਪੜ੍ਹ ਲਓ। ਉਹਨੇ ਤੀਰ ਸੁੱਟ ਦਿੱਤੇ, ਉਹਨੇ ਕਮਾਨ ਸੁੱਟ ਦਿੱਤੇ, ਤਾਂ ਕ੍ਰਿਸ਼ਨ ਸੀ ਉਹਨੇ ਫਿਰ ਮੁੜ ਕੇ, ਕਿਉਂਕਿ ਪਾਰਥ ਉਹਦਾ ਰਥਵਾਈ ਇਹ ਸੀ ਕ੍ਰਿਸ਼ਨ, ਇਹਨੇ ਮੁੜ ਕੇ ਉਹਨੂੰ ਤੂੰ ਤੀਰ ਫੜਾਏ, ਬੇਸ਼ੱਕ ਪੜ੍ਹ ਕੇ ਦੇਖ ਲਿਓ। ਕਹਿੰਦੇ ਜਿਹੜੇ ਮੈਦਾਨ ਵਿੱਚ ਜਿਹੜਾ ਸਾਹਮਣੇ ਕਲੇਸ਼ ਦੁੱਖ ਵੇਖ ਕੇ ਪਾਰਥੋ ਡਰ ਜਾਂਦਾ, ਉਹਦੇ ਨਾਲ ਗੁਰੂ ਅਰਜਨ ਪਾਤਸ਼ਾਹ ਜੀ ਦਾ ਮੇਲ ਕਰਦੇ ਹੋ, ਜਿਹੜਾ ਤੱਤੀਆਂ ਲੋਹਾਂ 'ਤੇ ਵੀ ਨਹੀਂ ਡਰਦਾ, ਜਿਹੜਾ ਗਰਮ ਰੇਤੇ ਸਾਹਮਣੇ ਵੇਖ ਕੇ ਵੀ ਨਹੀਂ ਘਬਰਾਉਂਦਾ, ਉਹਦਾ ਇਹਦੀ ਅਡੋਲਤਾ ਅਤੇ ਉਹਦਾ ਡੋਲ ਜਾਣਾ ਤੁਸੀਂ ਬਰਾਬਰ ਸਮਝਦੇ ਹੋ? ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੈ, ਕਹਿਣ ਲੱਗੇ ਗੁਰੂ ਅਰਜਨ ਪਰਮਾਨ ਪੁਰਖ ਪਾਰਥੋ ਚਾਲੇ ਨਾਹੀਂ, ਕਿਉਂ ਨੇ ਜਾ ਨਾਮ ਨਿਸ਼ਾਨ, ਨੇ ਜਾ ਨਾਮ ਨਿਸ਼ਾਨ, ਸਤਿਗੁਰ ਸ਼ਬਦ ਸਵਾਰੇ ਹੋ। ਸੁਰ ਇੱਕੋ ਹੀ ਹੈ। ਕਹਿਣ ਲੱਗੇ ਇਹਦੇ ਹੱਥ ਵਿੱਚ ਨੇਜਾ ਨਾਮ ਦਾ ਹੈ, ਸ਼ਬਦ ਦਾ ਹੈ। ਗੁਰਬਾਣੀ ਵਿੱਚ ਹੋਰ ਥਾਂ 'ਤੇ ਸ਼ਬਦ ਗੁਰੂ ਨੇਜਾ ਗੱਡੇ, ਨੇਜਾ ਵੀ ਹਥਿਆਰ ਨੂੰ ਕਹਿੰਦੇ ਨੇ। ਉਹ ਕਹਿੰਦੇ ਨੇ ਉਹ ਅਰਜਨ ਤਾਂ ਤੀਰ ਕਮਾਨ ਸੁੱਟ ਦਿੰਦਾ, ਇਹ ਅਰਜਨ ਦੇ ਹੱਥ ਵਿੱਚ ਪੜਿਆ ਹੋਇਆ ਹੋਇਆ ਨਾਮ ਦਾ ਸ਼ਬਦ ਦਾ ਨੇਜਾ ਕਦੀ ਡੋਲਦਾ ਨਹੀਂ, ਇਹ ਸਵਾਰ ਕੇ ਫੜਦਾ ਹੈ, ਮਜ਼ਬੂਤ ਹੋ ਕੇ ਫੜਦਾ। ਇਸ ਲਈ ਉਸ ਅਰਜਨ ਦਾ ਪ੍ਰਮਾਣ ਇਸ ਅਰਜਨ ਨਾਲ ਨਾ ਦਿਓ। ਸ੍ਰੀ ਗੁਰੂ ਗ੍ਰੰਥ ਸਾਹਿਬ ਸਪਸ਼ਟ ਕਰ ਰਹੇ ਨੇ, ਪੜ੍ਹ ਕੇ ਦੇਖ ਸਕਦੇ ਹੋ। ਪਰ ਦੂਜੇ ਪਾਸੇ ਮੈਂ ਹੈਰਾਨ ਇਸ ਗੱਲ 'ਤੇ ਹੁੰਦਾ ਕਿ ਸਭ ਕੁਝ ਦੇਖਦਿਆਂ ਪੜ੍ਹਦਿਆਂ ਅਸੀਂ ਐਸੇ ਇਤਿਹਾਸਾਂ ਨੂੰ ਅਤੇ ਐਸੀਆਂ ਕਿਤਾਬਾਂ ਨੂੰ ਸੰਭਾਲ ਕੇ ਬੈਠੇ ਹਾਂ ਜਿਹੜੀਆਂ ਗੁਰੂ ਅਰਜਨ ਪਾਤਸ਼ਾਹ ਇਸੇ ਤਰ੍ਹਾਂ ਇਹਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਵੀ ਰੋਲਿਆ, ਉਹ ਵੀ ਪੜ੍ਹ ਸਕਦੇ। ਪਰ ਚਲੋ ਅੱਜ ਸਮਾਂ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹੀਦੀ ਦਾ ਸੀ, ਇਸ ਲਈ ਮੈਂ ਕੇਵਲ ਇੰਨੀ ਹੀ ਸੰਗਿਆ ਤੁਹਾਡੇ ਸਾਹਮਣੇ ਦੇਣਾ ਚਾਹੁੰਦਾ ਸਨ ਕਿ ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਦੇ ਸੰਬੰਧ ਵਿੱਚ ਸਵਾਈਆਂ ਵਿੱਚ ਕਿੱਥੋਂ ਤੱਕ ਆਖਦੇ ਨੇ, ਸਤ ਰੂਪ ਸਤ ਨਾਮ ਸਤ ਸੰਤੋਖ ਧਰਿਓ ਉਰ, ਸਤ ਰੂਪ ਸਤ ਨਾਮ ਸਤ ਸੰਤੋ ਧਰਿਓ ਉਰ, ਆਦਿ ਪੁਰਖ ਪਰਤਖ ਲਿਖਿਓ ਅਕਸ਼ਰ ਮਸਤਕ ਦੁਰ, ਪ੍ਰਗਟ ਜੋਤ ਜਗਮਗੈ ਪ੍ਰਗਟ ਜੋਤ ਜਗਮਗੈ ਤੇਜ ਭੂ ਮੰਡਲ ਛਾਇਓ, ਪਰਸ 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 ਗੁਰ ਗੁਰੂ ਕਹਾਇ ਪਣ ਮਥਰਾ ਮੂਰਤ ਸਦਾ, ਥਿਰ ਲਾਏ ਚਿਤ ਸਨਮੁਖ ਰਹੋ ਕਲ ਯੁਗ ਜਹਾਜ ਅਰਜਨ ਗੁਰੂ, ਕਲ ਯੁਗ ਜਹਾਜ ਅਰਜਨ ਗੁਰੂ, ਜਲ ਨਹੀਂ ਡੂਬੈ ਜਲ ਨਹੀਂ ਡੂਬੈ ਤਸਕਰ ਨਹੀਂ ਲੈਵੈ, ਗੁਰ ਕਾ ਬਚਨ ਬਸੇ ਜੀ ਨਾਲ, ਜਲ ਨਹੀਂ ਡੂਬੈ ਤਸਕਰ ਨਹੀਂ ਲੈਵੈ, ਪਾਏ ਆਗ ਪਾਏ
ना सके जाले सद जीवन सद जीवन अर्जन अमोल सद जीवन अर्जन अमोल अजूनी संभा अजूनी संभा सद जीवन अर्जन अमोल सद जीवन अर्जन अमोल सद जीवन अर्जन अमोल अर्जन सद जीवन है ओ शरीर विच भी हो है सी ते आज शब्द विच भी है इसलिए मैं पहले अर्ज की भी बहुत देर हुई मैं एक गल कही सी कि जो चंदू दे वारस जीवंदे होन ते वह भुलेखा कढ देन ओ गुरु नू खत्म नहीं था अज भी बैठा है इसलिए सानू इस गल ते फखर है अर्जन अज शब्द रूप बन के गुरबाणी रूप बन के साडे जीवन की अगवाई करदे होया अपने गुणा दे राही रोशनी कर रहा है ये गल वक्री है कि असी अखां बंद करके तुर रहे हाँ जे असी अखां बंद कर लईए तो बलदे होए दीवे का की दोष है शमा का की दोष है असी अपनियां अखां खोलीए तो श्री गुरु ग्रंथ साहिब नूं पछाणीए इन्हां शब्दां नाल खिमां दा जाचक हाँ फतेह बुलाओ वाहिगुरु जी का खालसा वाहिगुरु जी की फतेह।